ਮੈਂ ਸਰਦਾਰ ਪਰਮਜੀਤ ਸਿੰਘ ਪਿੰਡ ਪਵਾਤ ਜ਼ਿਲ੍ਹਾ ਲੁਧਿਆਣੇ ਦਾ ਰਹਿਣ ਵਾਲਾ ਹਾਂ। ਮੈਂ 32 ਏਕੜ ਦੀ ਖੇਤੀ ਆਪਣੇ ਵੱਡੇ ਭਰਾ ਦੇ ਨਾਲ ਸਾਂਝੀ ਕਰ ਰਿਹਾ ਹਾਂ ਅਤੇ ਅਸੀਂ ਆਪਣੇ ਖੇਤੀ ਦੇ ਵਿੱਚ ਕਣਕ ਧਾਨ ਦੇ ਨਾਲ ਨਾਲ ਦਾਲਾਂ ਅਤੇ ਸਬਜ਼ੀਆਂ ਦੀ ਖੇਤੀ ਵੀ ਕਰ ਰਹੇ ਹਾਂ, ਜਿਵੇਂ ਆਲੂ ਮਟਰ ਅਤੇ ਗੋਭੀ ਦੀ ਖੇਤੀ ਵੀ ਕਰ ਰਹੇ ਹਾਂ। ਅਤੇ ਮੈਂ ਜੋ ਵੀ ਆਪਣੇ ਖੇਤ ਫਾਰਮ 'ਤੇ ਖੇਤੀ ਕਰ ਰਿਹਾ ਉਹ ਸਾਰੇ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਵੱਲੋਂ ਅਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਉਹਨਾਂ ਦੀ ਤਕਨੀਕਾਂ ਨਾਲ ਅਤੇ ਉਹਨਾਂ ਤੋਂ ਟ੍ਰੇਨਿੰਗਾਂ ਲੈ ਕੇ ਕਰ ਰਿਹਾ ਹਾਂ। ਮੈਂ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਵੱਲੋਂ ਖੁੰਬਾਂ ਦੀ ਕਾਸ਼ਤ ਬਾਰੇ ਟ੍ਰੇਨਿੰਗ ਲਈ ਅਤੇ ਬੀਜ ਬੀਜਾਂ ਬਾਰੇ ਸੰਬੰਧ ਵਿੱਚ ਟ੍ਰੇਨਿੰਗ ਲਈ ਅਤੇ ਮਸ਼ੀਨਰੀ ਬਾਰੇ 'ਚ ਟ੍ਰੇਨਿੰਗ ਲਈ ਅਤੇ ਉਹਨਾਂ ਟ੍ਰੇਨਿੰਗਾਂ ਨੂੰ ਲੈ ਕੇ ਉਦੋਂ ਬਾਅਦ ਮੈਂ ਕਸਟਮਰ ਹੇਅਰਿੰਗ ਦਾ ਕੰਮ ਸ਼ੁਰੂ ਕੀਤਾ ਜੋ ਕਿ ਮੇਰਾ ਬਹੁਤ ਵਧੀਆ ਸਫਲਪੂਰਵਕ ਚੱਲ ਰਿਹਾ ਹੈ। ਇਸ ਦੇ ਵਿੱਚ ਜੋ ਵੀ ਮੈਨੂੰ ਕੋਈ ਲੋੜ ਹੁੰਦੀ ਹੈ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਵੱਲੋਂ ਸਹਿਯੋਗ ਲੈ ਰਿਹਾ ਹਾਂ ਅਤੇ ਉਹਨਾਂ ਨੂੰ ਮੈਨੂੰ ਜਾਣਕਾਰੀ ਦੇ ਰਹੇ ਹਨ ਅਤੇ ਅਸੀਂ 6 ਸਾਲ ਤੋਂ ਬਾਅਦ ਆਪਣੇ ਫਾਰਮ ਦੇ ਉੱਪਰ ਜਿਹੜੀ ਝਾਨਾਂ ਦੀ ਪਰਾਲੀ ਹੈ ਝੋਨੇ ਦੀ ਪਰਾਲੀ ਆ ਉਹਦੇ ਵਿੱਚ ਅਸੀਂ ਹੈਪੀ ਸੀਡਰ ਨਾਲ ਬਿਜਾਈ ਕਰਦੇ ਆ ਰਹੇ ਹਾਂ ਕਣਕ ਦੀ ਅਤੇ ਅਸੀਂ ਅੱਗ ਨਹੀਂ ਲਾਈ ਪਰਾਲੀ ਨੂੰ ਕਦੇ ਵੀ। ਅਤੇ ਮੈਂ ਇਸ ਬਾਰੇ 'ਚ ਪਿਛਲੇ ਸਾਲ ਹੋਰ ਜ਼ਿਮੀਂਦਾਰਾਂ ਨੂੰ ਵੀ ਦੱਸਿਆ, ਜਾਣਕਾਰੀ ਦਿੱਤੀ। ਅਸੀਂ ਇਸ ਤੋਂ ਪ੍ਰੇਰਿਤ ਹੋ ਕੇ 14 ਜ਼ਿਮੀਂਦਾਰਾਂ ਨੇ ਇਸ ਸਾਲ ਆਪਣੇ ਹੈਪੀ ਸੀਡਰ ਨਵੇਂ ਖਰੀਦੇ ਅਤੇ ਉਹ ਹੈਪੀ ਸੀਡਰਾਂ ਨਾਲ ਉਹਨਾਂ ਨੇ ਆਪਣੇ ਵੀ ਬਿਜਾਈ ਕੀਤੀ ਅਤੇ ਹੋਰ ਫਾਰਮਰਾਂ 'ਤੇ ਵੀ ਕਸਟਮਰ ਹੇਅਰਿੰਗ ਮੇਰੇ ਵਾਂਗੂ ਕੰਮ ਕੀਤਾ ਅਤੇ ਜੋ ਵੀ ਉਹਨਾਂ ਨੂੰ ਪ੍ਰੋਬਲਮ ਆਈ ਮੈਂ ਉਹਨਾਂ ਨੂੰ ਜਾਣਕਾਰੀ ਦਿੱਤੀ ਅਤੇ ਮੈਂ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਨਾਲ ਉਹਨਾਂ ਨੂੰ ਜੋੜਿਆ ਅਤੇ ਇਸ ਨਾਲ ਅਸੀਂ  600-700 ਏਕੜ ਦੇ ਏਕੜ ਇਸ ਸਾਲ ਅੱਗ ਤੋਂ ਬਗੈਰ ਹੀ ਬਿਜਾਈ ਕਰਵਾਈ ਹੈ ਹੈਪੀ ਸੀਡਰ ਨਾਲ ਅਤੇ ਇਸ ਦੇ ਸਹਿਯੋਗ ਸਦਕਾ ਮੈਨੂੰ ਇਸ ਸਾਲ ਪ੍ਰਸ਼ੰਸਾ ਪੱਤਰ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਵੱਲੋਂ ਵੀ ਮਿਲਿਆ ਅਤੇ ਹੋਰ ਸਰਕਾਰੀ ਅਦਾਰਿਆਂ ਵੱਲੋਂ ਵੀ ਮੈਨੂੰ ਇਸ ਪ੍ਰਸ਼ੰਸਾ ਪੱਤਰ ਮਿਲੇ ਹਨ ਕਿ ਉਹ ਮੈਂ ਅੱਗ ਤੋਂ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਨੂੰ ਰੋਕਿਆ ਹੈ। ਅਤੇ ਮੈਂ ਆਪਣੇ ਫਾਰਮ ਦੇ ਉੱਪਰ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਦੇ ਵੱਲੋਂ ਇੱਕ ਸੋਲਰ ਦਾ ਪੰਪ ਲਵਾਇਆ ਹੈ ਅਤੇ ਉਸ ਨਾਲ ਫੁਆਰਾ ਸਿਸਟਮ ਵੀ ਲਵਾਇਆ ਹੈ ਜਿਸ ਨਾਲ ਪਾਣੀ ਦੀ ਬੱਚਤ ਹੁੰਦੀ ਹੈ ਅਤੇ ਤਕਨੀਕਾਂ ਦੇ ਪਾਣੀ ਦੀ ਬੱਚਤ ਸੰਬੰਧੀ ਬਹੁਤ ਜ਼ਿਆਦਾ ਜਾਣਕਾਰੀ ਮਿਲੀ ਹੈ। ਅਤੇ ਅਸੀਂ ਇਸ ਸਾਲ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਆਪਣਾ ਅਤੇ ਆਪਣੇ ਪਿੰਡ ਦੇ ਸਾਰੇ ਜ਼ਿਮੀਂਦਾਰਾਂ ਦੇ ਹੈਲਥ ਕਾਰਡ ਬਣਵਾਏ ਹਨ ਜਿਸ ਨਾਲ ਕਿ ਖਾਦ ਦੀ ਸੁਚੱਜੀ ਵਰਤੋਂ ਹੋ ਜਾਂਦੀ ਆ ਅਤੇ ਖਾਦ ਦੀ ਸੁਚੱਜੋ ਵਰਤੋਂ ਨਾਲ ਅਤੇ ਜ਼ਮੀਨ ਦੀ ਸਿਹਤ ਸੰਭਾਲ ਬਰਕਰਾਰ ਰਹਿੰਦੀ ਹੈ ਅਤੇ ਜ਼ਿਮੀਂਦਾਰਾਂ ਨੂੰ ਉਸ ਬਾਰੇ 'ਚ ਜਾਣਕਾਰੀ ਪ੍ਰਾਪਤ ਹੋ ਜਾਂਦੀ ਹੈ। ਅਤੇ ਮੈਂ ਹੋਰ ਵੀ ਜ਼ਿਮੀਂਦਾਰਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਉਹ ਵੱਧ ਤੋਂ ਵੱਧ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਅਤੇ ਯੂਨੀਵਰਸਿਟੀ ਵੱਲੋਂ ਇਹਨਾਂ ਨਾਲ ਰਾਬਤਾ ਕਾਇਮ ਕਰਨ ਅਤੇ ਉਹਨਾਂ ਤੋਂ ਜੋ ਵੀ ਤਕਨੀਕਾਂ ਨੇ ਜੋ ਵੀ ਨਵੀਆਂ ਖੋਜਾਂ ਆ ਰਹੀਆਂ ਨੇ ਉਸ ਦੇ ਨਾਲ ਸੰਪਰਕ ਕਰਕੇ ਉਹ ਖੇਤੀ ਦੇ ਵਿੱਚ ਲਿਆਉਣ, ਕਿਉਂਕਿ ਹੁਣ ਜੋ ਨਵੀਂ ਖੇਤੀ ਆ ਰਹੀ ਹੈ ਉਹ ਸਾਰੀ ਖੇਤੀ ਨਵੀਂ ਤਕਨੀਕ ਨਾਲ ਨਵੀਂ ਵਿਗਿਆਨਿਕ ਢੰਗਾਂ ਨਾਲ ਚੱਲ ਰਹੀ ਹੈ। ਅਤੇ ਮੈਨੂੰ ਪਿਛਲੇ ਸਾਲ 2017 ਦੇ ਵਿੱਚ ਆਧੁਨਿਕ ਮਸ਼ੀਨੀਕਰਨ ਦੇ ਸੰਬੰਧ ਵਿੱਚ CRI ਪੰਪ ਦੇ ਅਵਾਰਡ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਯੂਨੀਵਰਸਿਟੀ ਵੱਲੋਂ। ਅਤੇ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਦੇ ਡਾਕਟਰਾਂ ਅਤੇ ਹੋਰ ਮਹਿਮਾਨਾਂ ਵੱਲੋਂ ਦਾ ਸਵਾਗਤ ਕਰਦਾ ਹਾਂ ਜਿਨ੍ਹਾਂ ਤੋਂ ਮੈਂ ਇੰਨੀ ਆਪਣੀ ਜਾਣਕਾਰੀ ਲੈ ਕੇ ਅਤੇ ਆਪਣੇ ਫਾਰਮ 'ਤੇ ਵਰਤਦਾ ਹਾਂ ਅਤੇ ਆਪ ਤਰੱਕੀ ਕੀਤੀ ਹੈ ਅਤੇ ਮੇਰੀ ਆਮਦਨ ਵਿੱਚ ਵੀ ਚੋਖਾ ਵਾਧਾ ਹੋਇਆ ਹੈ। ਧੰਨਵਾਦ।